सो अमरीका तो एक वड्डी खबर जिहड़ी आ निकल के सामने आ रही है कि एक सिख सैपरेटिस्ट लीडर जिहड़े ने उन्हां नूं कतल करन दी व्यौंतबंदी बनाई जा रही सी। अमरीका ने इल्जाम जिहड़े ने उह भारतीय एजेंसियां दे उत्ते ही ला दित्ते आ। इह कंस्पिरेसी आ पंजाब नूं, पंजाबियां नूं, कल्ले सिखां नूं ही नहीं पर सिखां नूं खास करके दबाउण दी ते कह लो अटैक चल रहा जारी आ। जिदा एथनिक क्लेंजिंग कह लो जेनोसाइड हजे भी जारी आ, तरीके बदल गए। एजेंट्स आ जिहड़े भेजे जांदे आ सिखां ते निगाह रखण नूं, देखण नूं अपने रूप च ही, देखण नूं अपने अर्गे लगदे आ। उह जर्मन गवर्नमेंट ने चा के उन्हां नूं जेलां च डक्किया। सो कहण दा मतलब ये आ कि जिहड़ी इंडिया दा कैरेक्टर आ ना उह उन्हां नूं ख्याल ना चलण दी लोड़ आ करके बैड हो रहा। हुण जे अमरीका दे नाल इस तरह दा जिहड़ा हैगा इन्हां दा रिश्ता हो जूगा ते आउंदा समां किस तरह दा देखदे हो? किते जंग दा माहौल वी बन सकदा, फाइव आइज इक पासे इंडिया हो सकदा। ट्रेड नहीं है तोड़ना चाहोगे, आई डोंट थिंक। पर कैनेडा ना तो बहुत बुरे रिलेशन बन गए हूँ जी, पर अमेरिका ना नहीं सी है मिला था बनाने जाने ना यूके ना ना होर मुल्कां ना, है ना। कैनेडा दे विच होए भाई हरदीप सिंह दे कतल तो बाद एक बार फिर सियासत गर्मा गई है। इस बार जो खबर आ रही ने वो अमेरिका की धरती तो आ रही, अमेरिका जिन्हों दुनिया का सरपंच कहा जाता है। सो अमरीका तो एक वड्डी खबर जिहड़ी आ निकल के सामने आ रही है कि एक सिख सैपरेटिस्ट लीडर जिहड़े ने उन्हां नूं कतल करन दी व्यौंतबंदी बनाई जा रही सी। अमरीका ने इल्जाम जिहड़े ने उह भारत दीआं एजेंसियां दे उत्ते ही ला दित्ते आ। सो पहलां कैनेडा ते हुण अमरीका, ये दोनों मुल्कां ने जिहड़े इस वेले जिहड़े वड्डे एलीगेशन ने उह भारत दे उत्ते लाए आ, इन्हां दे बारे आपां गल्लबात करांगे। आखिर हो की रहा है विदेशां दी धरती दे उत्ते, की ये एलीगेशन जिहड़े वाकया सच्चे ने या फिर इहदे विच कुछ होर हैगा, आपां सारी गल्लबात करांगे। साडे नाल साडे बहुत ही खास भाई कुलदीप सिंह जी दिओल जो कि प्रेजीडेंट ने गुरु नानक गुरद्वारा समैथिक बर्मिंगम दे जुड़ चुके ने। आओ सब तो पहले उन्हां नूं वैलकम करते हैं तो फिर गल्लबात करते हैं। भाजी वाहेगुरू जी का खालसा, वाहेगुरू जी का खालसा। फतेह भाई साहब ठीक हो? चढ़दी कला भाजी, ठीक ठाक है जी। अच्छा भाजी, एक खबरां की चल रही हैं, बड़ी सनसनी फैली हुई है आले दुआले जदों आपां गल करदे हां आम अपनी कम्यूनिटी, पंजाबी कम्यूनिटी, सिख कम्यूनिटी दे नाल। सो हर एक दे चेहरे दे उत्ते उही चीज़ां नज़र आउंदियां, मतलब जिथे ग्रुप भी चार खड़े हुंदे आ, कुछ चार बंदे ग्रुप च खड़े आ, सो उत्थे भी यही गल्लां चलदियां हुंदियां। सो ये की हो की रहा है? सो जे आपां भाई साहब पिछे नूं झात मारीए, जिहड़ा आपणा पिछे कतलेआम होया 35-40 साल, फिर संत जी तो लैके फिर ऐ लगे किसानी मोर्चे दौरान दीप सिद्धू ने उह संतां वाली आवाज़ चक्की ते उह गां फैलाई, जिदां जिहड़े कह लो पढ़े लिखे वर्ग तक कह लो जिहड़े एजुकेटिड सी इंग्लिश स्पीकिंग परसन तौर पर कह लो, है ना। तो फिर उदू बाद तुसीं उन्हां दा भी देखिया बई हादसा हो गया जिहड़ा अजीब जे तरीके नाल उन्हां दी मौत हो जाती है, है ना। तो फिर पाकिस्तान च भी कौसिंगा की मौत होंदी है, एक PhD पंजवाड़ साहब, एक अपने वह मिंटू जी उन्हां दी जेल में जिहदे ते एलीगेशन लगती है भाई स्लो पोइजन राही मौत हो गई, है ना। तो लिस्ट गोज़ ऑन एंड ऑन। सिद्धू मूसेवाला जिहड़े जदों गाने गाउंदे सी उदों कोई प्रॉब्लम नहीं सी, जदों सैक्स सोवरेनिटी की गल करन लग गए उदों उन्हां दा भी अजीब जिहा हिट हो जाती, उन्हां दे असैसिनेशन लिटरली, है ना, जिहड़े भी वड्डे हथियारां नाल जिहड़े आम हथियार आ नहीं सकदे किसे मुल्क च। सो फिर आप जे कनेडा वाल भाई हरदीप सिंह जी निज्जर, इतने यूके वाल अपने भाई अवतार सिंह खंडा, तो जानी हुण देखो बड़ी हैरानगी हुई मैनूं लगदा सारिआं नूं करके जदों जस्टिन ट्रूडो ने हरदीप सिंह निज्जर हुणां दा नाम लिया सीगा ते उदों बहुत शॉक हो गया सीगा दुनिया च, मीडिया ने भी सारे ने ब्रॉडशीट इंटरनेशनली जिहड़े वड्डे चैनल आ सारे ने चुकिया। तो फिर आह जिहड़ा पैलेस्टाइन गाजा वाला इंसीडेंट वोर कह सकते हैं जां जिहड़ा वो अटैक हो रहा उत्थे, है ना, वो चीज़ ना आपां नूं लग्या खणी इह चीज़ हुण बह जानी है टिक जानी है। पर जिहड़े जस्टिन ट्रूडो सी आ पिछले ही हफ्तिआं च उन्हें फिर मुद्दा उठाता, बिल्कुल दोहराई गल उन्हें फिर दोहराई, फिर हुण आ तो आप एक्सपैक्ट ही नहीं सी करदे वी आ चीज़ भी आ जाऊ। वायर नेम एंड इंटरनेशनल मीडिया च यह जारी किया गया भी आ चीज़ा हो रही भी असी इन्हों का प्लैन जरा इंटरसैप्ट किया, खराब किया भी ये चाहते सी भी इदा करना।
ਮੈਂ ਇਹ ਕਹਿੰਦਾ ਕਿ ਜਿਹੜੇ ਏਡੇ ਮੁਲਕ ਹੁੰਦੇ ਜਿਹੜੇ ਵਰਲਡਸ ਬਿਗੇਸਟ ਡੈਮੋਕਰੇਸੀ ਅਸੀਂ ਕਹਿੰਦੇ ਹਾਂ ਨਾ, ਸਾਨੂੰ ਬਚ ਕੇ ਚੱਲਣ ਦੀ ਲੋੜ ਆ ਕਿ ਇਹੋ ਜਿਹੀਆਂ ਐਲੀਗੇਸ਼ਨਾਂ ਸਾਡੇ 'ਤੇ ਨਾ ਲੱਗਣ। ਤੁਹਾਨੂੰ ਕੀ ਲੱਗਦਾ ਹੈ, ਮਤਲਬ ਕਿ ਇਹ ਸਾਰੇ ਜਿੰਨੇ ਤੁਸੀਂ ਨਾਮ ਗਣਾਏ ਇਹ ਸਾਰੇ ਲਿੰਕਡ ਨੇ ਆਪਸ? ਮੈਨੂੰ ਇਹ ਲੱਗਦਾ ਕਿ 35-40 ਸਾਲ ਆਪਾਂ ਕਹਿੰਦੇ ਹਾਂ ਹੈ ਨਾ, ਹੁਣ ਤੱਕ ਵੀ ਜੇ ਗਿਣ ਲਈਏ, ਪਰ ਇਦੋਂ ਪਿੱਛੇ ਵੀ ਸਾਡੇ ਨਾਲ ਹੁੰਦਾ ਰਿਹਾ ਧੱਕਾ, ਜਿੱਦਾਂ ਮੁਗਲਾਂ ਦੇ ਟਾਈਮ ਕਹਿ ਲਓ, ਉਦੋਂ ਬਾਅਦ ਜਿਹਨੂੰ ਬ੍ਰਿਟਿਸ਼ ਦੇ ਟਾਈਮ ਵੀ ਹੋਇਆ ਅਤੇ ਪਾਰਟੀਸ਼ਨ ਦੇ ਟਾਈਮ ਵੀ ਬਹੁਤ ਵੱਡ ਵਡੰਗਾ ਸਾਨੂੰ ਝੱਲਣਾ ਪਿਆ, ਸਾਡਾ ਹੀ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਹੈ ਨਾ ਪੰਜਾਬ ਦਾ, ਦੋਨੇ ਪਾਸੇ ਪੰਜਾਬ ਦੇ ਹੈ ਨਾ ਭਰਾ ਭਰਾ ਹੀ ਸੀਗੇ, ਦੋਨਾਂ ਪਾਸੇ ਨੁਕਸਾਨ ਹੋਇਆ, ਬਾਕੀ ਇੰਡੀਆ ਨੂੰ ਇੰਨਾ ਨਹੀਂ ਝੱਲਣਾ ਪਿਆ ਜਿੰਨਾ ਸਾਨੂੰ ਝੱਲਣਾ ਪਿਆ। ਹੁਣ ਵੀ ਜਿਹੜੇ ਪਾਣੀਆਂ ਦੇ ਮਸਲੇ ਆ, ਕਦੇ ਸਾਨੂੰ ਪਾਣੀ ਜਮ੍ਹਾਂ ਹੀ ਸਾਤੋਂ ਖੋ ਲਿਆ ਜਾਂਦਾ, ਕਦੇ ਪਾਣੀ ਉਈਂ ਡੁਬੋ ਦਿੱਤਾ ਜਾਂਦਾ, ਕਦੇ ਡਰੱਗਸ 'ਚ ਸਾਨੂੰ ਡੁਬੋ ਦਿੰਦੇ, ਕਦੇ ਚੱਕ ਚੱਕ ਜਹਾਜ਼ਾਂ ਨੂੰ ਭਰੀ ਜਾਂਦੇ ਆ, ਇੱਧਰ ਨੂੰ ਭੇਜੀ ਜਾਂਦੇ ਆ। ਇਹ ਨਹੀਂ ਵੀ ਇਹ ਉਹ ਪੰਜਾਬ ਨੂੰ ਇੰਡਸਟਰੀਅਲਾਈਜ਼ ਕਰ ਦਈਏ, ਹੋਰ ਜਿਹੜੀਆਂ ਸਾਡਾ ਯੂਨੋ ਬੱਚਾ ਫੈਮਿਲੀ 'ਚੋਂ ਜਾ ਕੇ ਆਇਆ ਇੰਡੀਆ, ਹੁਣ ਹੈਦਰਾਬਾਦ ਗਿਆ ਸੀਗਾ, ਹੈਦਰਾਬਾਦ ਉਹ ਕਹਿੰਦਾ ਬਹੁਤ ਡਿਵੈਲਪਡ ਆ। ਇਹ ਚੀਜ਼ਾਂ ਪੰਜਾਬ 'ਚ ਹੈ ਨਹੀਂ ਗਿਆ, ਸਾਨੂੰ ਬਸ ਅਸੀਂ ਇੰਨੇ 'ਚ ਖੁਸ਼ ਹੋ ਜਾਂਦੇ ਹਾਂ, ਰੋਡਾਂ ਬਹੁਤ ਸੋਹਣੀਆਂ ਬਣ ਗਈਆਂ, ਗੱਡੀਆਂ ਵਧੀਆ ਵਧੀਆ ਆ ਗਈਆਂ, ਅਤੇ ਮੋਬਾਈਲ ਹਾਂਜੀ ਮੈਰਿਜ ਪੈਲਸ ਖੁੱਲ੍ਹ ਗਏ, ਮੈਰਿਜ ਪੈਲਸ ਅਤੇ ਫੋਨ ਬੜੇ ਵਧੀਆ ਗਏ, ਅਸੀਂ ਇੰਨੀਆਂ ਚੀਜ਼ਾਂ 'ਚ ਹੀ ਖੁਸ਼ ਹੋ ਜਾਂਦੇ ਹਾਂ। ਪਰ ਜੇ ਤੁਸੀਂ ਬਾਹਰ ਦੇਖੋ, ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਾਣੀ ਨਹੀਂ ਇਹ ਕੰਸਪੀਰੇਸੀ ਆ ਪੰਜਾਬ ਨੂੰ, ਪੰਜਾਬੀਆਂ ਨੂੰ, ਇਕੱਲੇ ਸਿੱਖਾਂ ਨੂੰ ਹੀ ਨਹੀਂ ਪਰ ਸਿੱਖਾਂ ਨੂੰ ਖਾਸ ਕਰਕੇ ਦਬਾਉਣ ਦੀ, ਅਤੇ ਕਹਿ ਲਓ ਅਟੈਕ ਚੱਲ ਰਿਹਾ ਜਾਰੀ ਆ, ਜਿੱਦਾਂ ਐਥਨਿਕ ਕਲੈਂਜ਼ਿੰਗ ਕਹਿ ਲਓ, ਜੈਨੋਸਾਈਡ ਹਜੇ ਵੀ ਜਾਰੀ ਆ, ਤਰੀਕੇ ਬਦਲ ਗਏ ਆ। ਅੱਛਾ, ਇਹ ਜਿਹੜੇ ਹੁਣ ਘਟਨਾਵਾਂ ਹੋ ਰਹੀਆਂ ਜਿਹੜੀਆਂ ਵਿਦੇਸ਼ਾਂ ਦੇ ਵਿੱਚ, ਜਿਵੇਂ ਤੁਸੀਂ ਗੱਲ ਕੀਤੀ ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਹੁਣ ਅਮਰੀਕਾ ਦੇ ਵਿੱਚ ਪੰਨੂ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਸੋ ਮਤਲਬ ਇਹ ਸਾਰੇ ਕਿਤੇ ਨਾ ਕਿਤੇ ਜੇ ਇਹ ਕੰਮ ਹੋ ਰਿਹਾ ਤਾਂ ਫਿਰ ਭਾਰਤ ਦੇ ਇਹਨਾਂ ਮੁਲਕਾਂ ਦੇ ਨਾਲ ਸੰਬੰਧ ਕਿਹੋ ਜਿਹੇ ਹੋਣਗੇ, ਫਿਊਚਰ ਕੀ ਵੇਖਦੇ ਹੋ? ਫਿਊਚਰ ਇਹ ਆ ਕਿ ਦੇਖੋ ਜੀ, ਕੈਨੇਡਾ ਨਾਲ ਤਾਂ ਪਹਿਲਾਂ ਹੀ ਇਹਨਾਂ ਦਾ ਡਾਵਾਡੋਲ ਜਿਹਾ ਲੱਗਦਾ ਸੀਗਾ ਹੈ ਨਾ ਰਿਲੇਸ਼ਨਸ਼ਿਪ, ਯੂਕੇ ਨਾਲ ਸਟਰੋਂਗ ਆ, ਕੋਸਕ ਯੂਕੇ 'ਚ ਉੱਦਾਂ ਦੇ ਮਿਨਿਸਟਰ ਸੀਗੇ ਜਿੱਦਾਂ ਯੂਨੋ ਆਪਾਂ ਕਹਿ ਸਕਦੇ ਇੰਡੀਅਨ ਮਿਨਿਸਟਰ, ਉਹਦੇ ਨਾਲ ਵੀ ਲੱਗਦਾ ਸੀ ਉਹਨਾਂ ਦੇ ਰਿਲੇਸ਼ਨ ਕਲੋਜ਼ ਸੀਗੇ, ਪਤਾ ਨਹੀਂ ਪਿੱਛੋਂ ਹੀ ਇਹ ਪਲੈਨਿੰਗ ਚੱਲ ਕੇ ਆਉਂਦੀ ਆ, ਸਮਝ ਨਹੀਂ ਲੱਗਦੀ ਕਈ ਵਾਰੀ। ਪਰ ਤੁਸੀਂ ਦੇਖਿਆ ਜਿਹੜੀ ਸੁਹੇਲਾ ਬ੍ਰੇਵਮਨ ਸੀ, ਬਹੁਤ ਰੇਸਿਸਟ ਚੱਲ ਰਹੀ ਸੀ ਤੁਸੀਂ ਕਹਿ ਸਕਦੇ ਪੋਲਿਸੀਆਂ 'ਤੇ, ਉਹਨੂੰ ਫਿਰ ਇਹਨਾਂ ਨੂੰ ਐਂਡ 'ਤੇ ਲਾਉਣਾ ਪਿਆ, ਜਿਹੜਾ ਧੱਕਾ ਨਾ ਬਾਹਲਾ ਟਾਈਮ ਨਹੀਂ ਚੱਲਦਾ ਹੁੰਦਾ। ਸੋ ਜਿਹੜੇ ਇਹ ਆ ਕੇ ਗਲਤ ਕੰਮ ਕਰਦੇ ਆ, ਜਿਹੜੇ ਪੋਲੀਟੀਸ਼ਨ ਹੁੰਦੇ ਜਨਰਲੀ ਤੁਸੀਂ ਉੱਦਾਂ ਵੀ ਟਰੱਸਟ ਕਰ ਨਹੀਂ ਸਕਦੇ ਧਾਰਮਿਕ ਤੌਰ 'ਤੇ, ਪਰ ਜੋ ਇਹਨਾਂ ਨੇ ਕੀਤਾ ਇਹਨਾਂ ਨੂੰ ਇੱਥੇ ਹੀ ਭੁਗਤਣਾ ਪੈਂਦਾ। ਹੁਣ ਜਿਹੜੀ ਇਹ ਪਾਰਟੀ ਆ ਟੋਰੀ ਪਾਰਟੀ, ਇਹਨਾਂ ਦਾ ਬੜਾ ਪਹਿਲਾਂ ਵੀ ਅੰਜਾਮ ਮਾੜਾ ਹੀ ਹੋਇਆ, ਕਿੰਨੇ ਦੇਖੋ ਇਹਨਾਂ ਦੇ ਬਦਲਾਅ ਹੋਇਆ 3-4 ਸਾਲਾਂ 'ਚ, ਇਹਨਾਂ ਨੇ ਇਕੋਨਮੀ ਐਨ ਹਿਲਾ ਕੇ ਰੱਖਤੀ। ਅਤੇ ਕਹਿਣ ਦਾ ਭਾਅ ਇਹ ਆ ਕਿ ਇਹ ਜੋ ਕੁਛ ਹੋ ਰਿਹਾ ਵਾ, ਜਾਣੀ ਸਾਰਾ ਵਾਚ ਕਰ ਰਿਹਾ ਵਰਲਡ, ਸਾਰੀਆਂ ਕੰਟਰੀਆਂ ਵਾਚ ਕਰ ਰਹੀਆਂ, ਹਮੇਸ਼ਾ ਚੁੱਪ ਨਹੀਂ ਰਿਹਾ ਜਾ ਸਕਦਾ, ਪਰ ਜਾਣੀ ਕਿਸੇ ਚੀਜ਼ ਦੀ ਕੋਈ ਲਿਮਿਟ ਹੁੰਦੀ ਆ। ਹੁਣ ਜੇ ਆਪਾਂ ਐਗਜ਼ਾਮਪਲ ਦੇਈਏ, ਜਿਹੜਾ ਇਜ਼ਰਾਇਲ ਅਤੇ ਪੈਲਸਟਾਈਨ ਦਾ ਚੱਲ ਰਿਹਾ ਹੁਣ ਸਿਸਟਮ, ਜਿਹੜੀ ਉਹ ਉੱਥੇ ਵੋਰ ਨਹੀਂ ਆਪਾਂ ਕਹਿ ਸਕਦੇ, ਉੱਥੇ ਮੈਂ ਕਹੂੰਗਾ ਐਥਨਿਕ ਕਲੈਂਜ਼ਿੰਗ ਜੈਨੋਸਾਈਡ ਚੱਲ ਰਿਹਾ, ਜਿਹੜਾ ਪੈਲਸਟਾਈਨ 'ਤੇ ਕਮਿਟ ਕੀਤਾ ਜਾ ਰਿਹਾ, ਇੱਕ ਕਿਸਮ ਦਾ ਉੱਥੋਂ ਬੰਦੇ ਧੱਕਣ ਦੀ ਗੱਲ ਆ ਬਈ, ਬਾਹਰ ਕੱਢੀਏ ਕਿਵੇਂ ਨਾ ਕਿਵੇਂ। ਅਤੇ ਇਹ ਚੀਜ਼ਾਂ ਹੁੰਦੀਆਂ ਕਿ ਹਜੇ ਤਾਂ ਵਰਲਡ ਚੁੱਪ ਆ, ਪਰ ਕਿੰਨਾ ਕੁ ਚਿਰ ਚੁੱਪ ਰਹੂਗਾ? ਇਹੀ ਚੀਜ਼ਾਂ ਆਪਣੇ ਨਾਲ ਵੀ ਇਹੀ ਹੋ ਰਹੀਆਂ, ਹੁਣ ਵਰਲਡ ਦੇ ਸਾਹਮਣੇ ਆ ਗਿਆ ਕਿ ਸਿੱਖਾਂ ਨਾਲ ਵਾਕਈ ਧੱਕਾ ਹੋ ਰਿਹਾ ਵੀ। ਹੁਣ ਦੇਖੋ ਡਿਫਰੈਂਟ ਡਿਫਰੈਂਟ ਕੰਟਰੀਆਂ 'ਚ ਸਿੱਖ ਮਰ ਰਹੇ ਆ, ਅਜੀਬ ਸਰਕਮਸਟਾਂਸ 'ਚ ਮਰ ਰਹੇ ਆ, ਅਤੇ ਉਹਨਾਂ ਦੀਆਂ ਕੰਟਰੀਆਂ ਜਿਹੜੇ ਲੀਡਰਸ਼ਿਪ ਆ ਉਹ ਬੋਲ ਰਹੇ, ਬਹੁਤ ਵੱਡੀ ਗੱਲ ਆ ਨਾ ਲੀਡਰਸ਼ਿਪ ਬੋਲ ਪਵੇ। ਹੁਣ ਇੱਥੇ ਸੀ ਭਾਈ ਅਵਤਾਰ ਸਿੰਘ ਖੰਡਾ ਦੀ ਮੌਤ ਹੋਈ ਸੀ ਅਜੀਬ ਤਰੀਕੇ ਨਾਲ, ਇੱਥੇ ਨਹੀਂ ਸੀ ਬਾਹਲੇ ਏਜੰਸੀਆਂ ਜਾਂ ਗੌਰਮੈਂਟ ਨੇ ਨਹੀਂ ਸੀ ਬਾਹਲਾ ਸਾਥ ਦਿੱਤਾ, ਪਰ ਹੋਰ ਕੰਟਰੀਆਂ ਤਾਂ ਦੇ ਰਹੀਆਂ ਨਾ, ਕੈਨੇਡਾ ਨੇ ਦੇਤਾ, ਅਮਰੀਕਾ ਨੇ ਹੁਣ ਦੇਖ ਲਓ ਦੇਤਾ, ਨਾਲੇ ਅਮਰੀਕਾ ਦੇ ਅਤੇ ਇੰਡੀਆ ਦੇ ਕਾਫੀ ਸਟਰੋਂਗ ਲਿੰਕਸ ਨੇ, ਉਹਨਾਂ ਨੇ ਫਿਰ ਵੀ ਦੇਤਾ। ਪਰ ਜਰਮਨੀ ਦੀ ਆਪਾਂ ਅੱਗੇ ਵੀ ਗੱਲ ਕਰ ਹਟੇ ਹਾਂ ਕਿ ਜਿਹੜੇ ਏਜੰਟਸ ਆ ਜਿਹੜੇ ਭੇਜੇ ਜਾਂਦੇ ਆ ਸਿੱਖਾਂ 'ਤੇ ਨਿਗਾਹ ਰੱਖਣ ਨੂੰ, ਦੇਖਣ ਨੂੰ ਆਪਣੇ ਰੂਪ 'ਚ ਦੇਖਣ ਨੂੰ ਆਪਣੇ ਵਰਗੇ ਲੱਗਦੇ ਆ, ਉਹ ਜਰਮਨ ਗਵਰਨਮੈਂਟ ਨੇ ਚੱਕ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ। ਸੋ ਕਹਿਣ ਦਾ ਮਤਲਬ ਇਹ ਆ ਕਿ ਜਿਹੜੀ ਇੰਡੀਆ ਦਾ ਕੈਰੇਕਟਰ ਆ ਨਾ, ਉਹ ਉਹਨਾਂ ਨੂੰ ਖਿਆਲ ਨਾਲ ਚੱਲਣ ਦੀ ਲੋੜ ਆ, ਕਰਕੇ ਬੈਡ ਹੋ ਰਿਹਾ। ਸੋ ਭਾਈ ਸਾਹਿਬ, ਇਹਦਾ ਮਤਲਬ ਹੁਣ ਜਿਵੇਂ ਹਾਲਾਤ ਜਿਹੜੇ ਨੇ ਉਹ ਆਉਂਦੇ ਸਮੇਂ ਦੇ ਵਿੱਚ, ਇਹ ਤਾਂ ਗੱਲ ਪੱਕੀ ਹੈ ਕਿ ਕੈਨੇਡਾ ਤੋਂ ਬਾਅਦ ਅਮਰੀਕਾ, ਸੋ ਇਹ ਰਿਸ਼ਤੇ ਜਿਹੜੇ ਨੇ ਉਵੇਂ ਨਹੀਂ ਰਹਿਣੇ ਜਿਵੇਂ ਪਹਿਲਾਂ ਸੀ,
ਜੋ ਬਾਈਡਨ ਦੇ ਕੋਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾ ਕੇ ਆਉਂਦੇ ਆ, ਕਾਫੀ ਗੇੜੇ ਉਹਨਾਂ ਦੇ ਲੱਗੇ ਨੇ 2014 ਤੋਂ ਬਾਅਦ ਤੁਸੀਂ ਦੇਖੋ, ਹੈ ਨਾ। ਉਸ ਤੋਂ ਬਾਅਦ ਕੈਨੇਡੀਅਨ ਪ੍ਰਾਈਮ ਮਿਨਿਸਟਰ ਜਾਂਦੇ ਨੇ, ਫਿਰ ਇਹਨਾਂ ਦੇ ਹੋਰ ਹਰਜੀਤ ਸਿੰਘ ਸੱਜਣ ਉਹ ਵੀ ਆਪਣੇ ਭਾਰਤ ਜਾ ਕੇ ਆਉਂਦੇ ਆ। ਸੋ ਬਹੁਤ ਸਾਰੇ ਮਤਲਬ ਕਿ ਆਪਸੀ ਤਾਲਮੇਲ ਹੁੰਦੇ, ਰਿਸ਼ਤੇ ਹੁੰਦੇ ਆ। ਹੁਣ ਡੀਲਾਂ ਟੁੱਟ ਚੁੱਕੀਆਂ ਨੇ, ਕੈਨੇਡਾ ਦੀ ਡੀਲ ਜਿਹੜੀ ਆ ਉਹ ਖਤਮ ਹੋ ਗਈ ਆ, ਆਸਟ੍ਰੇਲੀਆ ਨੇ ਵੀ ਰੋਕੀ ਹੋਈ ਆ। ਸੋ ਇੱਧਰੋਂ ਇੰਗਲੈਂਡ ਵਾਲਿਆਂ ਦਾ ਵੀ ਇਹੀ ਹਾਲ ਹੈ। ਹੁਣ ਜੇ ਅਮਰੀਕਾ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਹੈਗਾ ਇਹਨਾਂ ਦਾ ਰਿਸ਼ਤਾ ਹੋ ਜੂਗਾ, ਤੇ ਆਉਂਦਾ ਸਮਾਂ ਕਿਸ ਤਰ੍ਹਾਂ ਦਾ ਦੇਖਦੇ ਹੋ? ਕਿਤੇ ਜੰਗ ਦਾ ਮਾਹੌਲ ਵੀ ਬਣ ਸਕਦਾ, ਫਾਈਵ ਆਈਜ਼ ਇੱਕ ਪਾਸੇ ਇੰਡੀਆ ਹੋ ਸਕਦਾ। ਸੋ ਮੈਨੂੰ ਇਹ ਲੱਗਦਾ ਕਿ ਇਹ ਜਿਹੜੀ ਚੀਜ਼ ਆ ਨਾ, ਇਹਨਾਂ ਨੇ ਆਪਸ ਵਿੱਚ ਫਾਈਵ ਆਈਜ਼ ਦੀ ਜਿਹੜੀ ਤੁਸੀਂ ਗੱਲ ਕੀਤੀ, ਜਿਹੜੇ ਇਹ ਵੱਡੇ ਮੁਲਕ ਜਿਨ੍ਹਾਂ ਨੂੰ ਆਪਾਂ ਡਿਵੈਲਪ ਮੁਲਕ ਕਹਿ ਦਿੰਦੇ ਹਾਂ, ਇਹਨਾਂ ਇਕੱਠੇ ਹੋ ਕੇ ਇਹ ਸੋਚਿਆ ਕਿ ਆਹ ਕੰਮ ਆਊਟ ਆਫ ਕੰਟਰੋਲ ਹੋ ਰਿਹਾ, ਵੀ ਇੱਕ ਮੁਲਕ ਜਿੱਦਾਂ ਚਾਈਨਾ ਤੋਂ ਬਹੁਤ ਡਰਦੇ ਆ, ਨੌਰਥ ਕੋਰੀਆ ਵਗੈਰਾ ਤੋਂ ਬਹੁਤ ਡਰਦੇ ਆ, ਰਸ਼ੀਆ ਤੋਂ ਡਰਦੇ ਆ, ਵੀ ਇਹ ਗਲਤ ਕੰਮ ਕਰ ਨਾ ਦੇਣ ਕਿਤੇ। ਅਤੇ ਇਹ ਇੰਡੀਆ ਤੋਂ ਹੁਣ ਦੇਖ ਕੇ ਇਹਨਾਂ ਨੂੰ ਮੈਨੂੰ ਲੱਗਦਾ ਉਹ ਸਹਿਮ ਦਾ ਮਾਹੌਲ ਜਿਹਾ ਕਹਿ ਲਓ, ਬਈ ਇਹਨਾਂ ਨੂੰ ਲੱਗਦਾ ਕਿ ਇਹ ਸਾਡੀਆਂ ਕੰਟਰੀਆਂ 'ਚ ਆ ਕੇ ਗਲਤ ਕੰਮ ਤਾਂ ਨਹੀਂ ਕੌਸ ਕਰ ਦੂਗੇ, ਕਰਕੇ ਇਹ ਟੈਰਰਿਜ਼ਮ ਇਹੀ ਹੁੰਦਾ ਨਾ, ਬਈ ਕਿਤੇ ਕਿਸੇ ਦੇ ਮੁਲਕ ਜਾ ਕੇ ਗਲਤ ਕੰਮ ਕਰਨਾ, ਬੰਦੇ ਮਾਰਨੇ ਵਗੈਰਾ, ਅਤੇ ਉਹ ਜਾਣੀ ਪਰ ਇਹ ਸਟੇਟ ਸਪੋਂਸਰਡ ਹੋ ਰਿਹਾ ਹੈ ਨਾ, ਅਤੇ ਮਤਲਬ ਹੁਣ ਇੱਕ ਮੁਲਕ ਨੂੰ ਹੀ ਵਾਰ ਵਾਰ ਟਾਰਗੇਟ ਹੋ ਰਿਹਾ, ਵੀ ਦੇਖੋ ਵੱਡੇ ਮੁਲਕ ਕਹਿ ਰਹੇ ਜਿਨ੍ਹਾਂ ਨਾਲ ਉਹਨਾਂ ਦੀ ਵਧੀਆ ਰਿਲੇਸ਼ਨਸ਼ਿਪ ਸੀਗੀ। ਪਰ ਮੈਨੂੰ ਲੱਗਦਾ ਇਹ ਵੋਰ ਤੱਕ ਤਾਂ ਨਹੀਂ ਪਹੁੰਚਣਾ ਕੋਈ ਵੀ ਚਾਹੂਗਾ, ਪਰ ਇੰਨਾ ਕੁ ਹੋ ਸਕਦਾ ਕਿ ਹਾਂ ਵੀ ਉਹਨਾਂ ਨੂੰ ਚਕੰਨੇ ਕਰ ਰਹੇ, ਵੀ ਭਾਈ ਅਸੀਂ ਤੁਹਾਨੂੰ ਵਾਚ ਕਰ ਰਹੇ ਹਾਂ, ਵੀ ਹਾਂ ਟ੍ਰੇਡ ਨਹੀਂ ਇਹ ਤੋੜਨਾ ਚਾਹੂਗੇ, ਆਈ ਡੋਂਟ ਥਿੰਕ। ਪਰ ਕੈਨੇਡਾ ਨਾਲ ਤਾਂ ਬਹੁਤ ਬੁਰੇ ਰਿਲੇਸ਼ਨ ਬਣ ਗਏ ਆ ਹੁਣ, ਹੈ ਨਾ, ਪਰ ਅਮੈਰੀਕਾ ਨਾਲ ਨਹੀਂ ਸੀ ਇਹ ਮੈਨੂੰ ਲੱਗਦਾ ਬਣਾਉਣੇ ਚਾਹੁੰਦੇ, ਨਾ ਯੂਕੇ ਨਾਲ, ਨਾ ਹੋਰ ਮੁਲਕਾਂ ਨਾਲ, ਹੈ ਨਾ। ਪਰ ਆਸਟ੍ਰੇਲੀਆ ਦੀ ਤੁਸੀਂ ਗੱਲ ਤੋਂ ਯਾਦ ਆਇਆ, ਆਸਟ੍ਰੇਲੀਆ ਹੀ ਸੀ ਸ਼ਾਇਦ ਮੁਲਕ ਜਿੱਥੇ ਕਿਸੇ ਮੰਦਰ ਦੀ ਸੀ ਸੀ ਟੀ ਵੀ ਬੰਦ ਕਰਕੇ ਉਹਨਾਂ ਨੇ ਗ੍ਰਫੀਟੀ ਕਰਕੇ ਬਾਅਦ 'ਚ ਸਿੱਖਾਂ ਦੇ ਨਾਂ ਲਾਤਾ ਸੀ, ਬਾਅਦ 'ਚ ਨਿਕਲਿਆ ਵੀ ਉਹਨਾਂ ਨੇ ਆਪ ਹੀ ਕੀਤਾ ਸੀ। ਸੋ ਇਹ ਚੀਜ਼ਾਂ, ਹਾਂਜੀ ਦੇਖੋ ਇਹ ਚੀਜ਼ਾਂ ਵੀ ਹੋ ਜਾਂਦੀਆਂ, ਹੈ ਨਾ। ਸੋ ਕਹਿਣ ਦਾ ਮਤਲਬ ਇਹ ਆ, ਜੰਗ ਮੈਨੂੰ ਲੱਗਦਾ ਕੋਈ ਮੁਲਕ ਨਹੀਂ ਚਾਹੁੰਦਾ, ਅਤੇ ਸਾਡੇ ਲਈ ਨਹੀਂ ਮੈਨੂੰ ਲੱਗਦਾ ਇਹਨਾਂ ਨੇ ਜੰਗ ਕਰਨੀ, ਪਰ ਇਹ ਮੈਨੂੰ ਲੱਗਦਾ ਪ੍ਰੈਸੀਡੈਂਟ ਸੈੱਟ ਕਰ ਰਹੇ ਆ ਵੀ ਤੁਸੀਂ ਕਰੋਗੇ ਅਸੀਂ ਦੇਖ ਰਹੇ ਹਾਂ, ਵੀ ਤੁਸੀਂ ਨਾ ਕਰੋ, ਇੱਕ ਕਿਸਮ ਦਾ ਵਾਰਨਿੰਗ ਸਿਗਨਲ ਜਾ ਰਿਹਾ, ਹੈ ਨਾ। ਜਸਟਿਨ ਟਰੂਡੋ ਦੇ ਪਾਰਲੀਮੈਂਟ ਦੇ ਵਿੱਚ ਖੜ ਕੇ ਇਲਜ਼ਾਮ ਲਾਉਣ ਤੋਂ ਬਾਅਦ ਭਾਰਤ ਨੇ ਸਿੱਧੇ ਤੌਰ ਤੇ ਕਿਹਾ ਵੀ ਸਾਡਾ ਇਹ 'ਚ ਹੱਥ ਨਹੀਂ, ਸਬੂਤ ਪੇਸ਼ ਕਰੋ। ਹੁਣ ਅਮਰੀਕਾ ਇਸ ਕੜੀ ਦੇ ਵਿੱਚ ਆ ਗਿਆ, ਹੁਣ ਕੀ ਰਿਐਕਟ ਹੋਊਗਾ? ਮੈਂ ਇਹ ਸਮਝਣ ਦੀ ਕੋਸ਼ਿਸ਼ ਕਰ ਰਿਹਾ, ਮਤਲਬ ਹਜੇ ਤੱਕ ਤਾਂ ਫਿਲਹਾਲ ਕਹਿੰਦੇ ਆ ਵੀ ਕੋਈ ਬਿਆਨ ਨਹੀਂ ਆਇਆ ਭਾਰਤ ਵੱਲੋਂ, ਕੋਈ ਬਿਆਨ ਨਹੀਂ ਆਇਆ ਮੇਰਾ ਖਿਆਲ, ਕਿ ਜਾਂ ਤੁਸੀਂ ਸੁਣਿਆ? ਸੁਣਿਆ ਨਹੀਂ, ਮੈਂ ਸੁਣਿਆ ਨਹੀਂ ਹਜੇ। ਕੱਲ੍ਹ ਹੀ ਤੁਸੀਂ ਦੇਖਿਆ ਹੋਣਾ ਬਰੋਡਸ਼ੀਟਸ ਇੰਟਰਨੈਸ਼ਨਲ ਪ੍ਰੈਸ 'ਚ ਇਹ ਚੀਜ਼ ਘੁੰਮੀ ਆ, ਪਰ ਜੇ ਤੁਸੀਂ ਦੇਖੋ ਇਹ ਜੇ ਸਾਹਿਬ ਘੁੰਮੀ ਆ, ਇਹ ਐਕਚੁਅਲ ਸਰਕਾਰ ਨੇ ਲੀਕ ਕੀਤੀ ਹੈਗਾ, ਲੀਕ ਵੀ ਨਹੀਂ, ਇਹ ਖੁੱਲ੍ਹੇ ਪੱਧਰ 'ਤੇ ਇਹਨਾਂ ਨੇ ਕਿਹਾ ਵੀ ਆਹ ਚੀਜ਼ ਹੋਈ ਆ, ਉਹ ਚਾਹੁੰਦੇ ਸੀ ਬਾਹਰ ਜਾਵੇ, ਹੈ ਨਾ। ਅਤੇ ਨਹੀਂ ਇੰਡੀਆ ਦਾ ਨਹੀਂ ਮੈਂ ਕੋਈ ਬਿਆਨ ਦੇਖਿਆ, ਪਰ ਗੱਲ ਇਹ ਆ ਕਿ ਦੇਖੋ ਕੈਨੇਡਾ ਨੂੰ ਕਹਿ ਤਾ ਸਬੂਤ ਲਿਆਓ, ਹੈ ਨਾ, ਉਹਨਾਂ ਨੇ ਕੱਚੇ ਪੈਰੀ ਕੀਤਾ ਹੋਊਗਾ, ਹੁਣ ਅਮੈਰੀਕਾ ਬੋਲ ਰਿਹਾ ਉਹਨਾਂ ਨੇ ਕੱਚੇ ਪੈਰੀ ਕੀਤਾ ਹੋਊਗਾ। ਆਪਾਂ ਯੂਕੇ ਦਾ ਕਈ ਵਾਰੀ ਸੋਚਦੇ ਹਾਂ ਇਹ ਬੋਲ ਨਹੀਂ ਰਹੇ, ਪਰ ਫਾਈਵ ਆਈਜ਼ ਦੇ ਵਿੱਚ ਇਹ ਵੀ ਆਉਂਦੇ ਆ, ਇਹ ਵੀ ਇੱਥੇ ਦੀ ਏਜੰਸੀਆਂ ਵੀ MI5 ਵਗੈਰਾ ਨੇ ਵੀ ਵਾਚ ਕੀਤਾ ਹੋਊ, ਇੱਥੇ ਵੀ ਸੁਣ 'ਚ ਆਉਂਦਾ ਕਿ ਕੌਸਕ ਜਿਹੜੇ ਸਿੰਘ ਜਿੱਦਾਂ ਲਿਸਟਾਂ 'ਤੇ ਹੁੰਦੇ ਆ ਉਹਨਾਂ ਨੂੰ ਵੀ ਇੱਥੇ ਦੀਆਂ ਏਜੰਸੀਆਂ ਵੀ ਦੱਸਦੀਆਂ ਭਾਈ ਆਪਦਾ ਖਿਆਲ ਰੱਖੋ ਵੀ ਇਹ ਚੀਜ਼ਾਂ ਚੱਲ ਰਹੀਆਂ। ਸੋ ਹੈ ਜਿਹੜਾ ਸਿਸਟਮ ਬਹੁਤ ਹੁੰਦਾ, ਕਈ ਵਾਰੀ ਆਪਾਂ ਵੀ ਨਿੰਦਣ ਲੱਗ ਜਾਂਦੇ ਵੀ ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ, ਸਾਡਾ ਸਾਥ ਨਹੀਂ ਦਿੰਦੇ, ਪਰ ਯੂਨੋ ਕਈ ਵਾਰੀ ਸਿਸਟਮ ਦੇ ਪਿੱਛੇ ਚੀਜ਼ਾਂ ਚੱਲ ਰਹੀਆਂ ਹੁੰਦੀਆਂ। ਹੁਣ ਮੈਨੂੰ ਇਹ ਲੱਗਦਾ ਕਿ ਜਿਹੜੀ ਇੰਡੀਆ ਦਾ ਜਿਹੜੀ ਸਟੈਂਸ ਆ ਨਾ ਉਹ ਬਹੁਤ ਡਾਵਾਡੋਲ ਆ ਇਸ ਟਾਈਮ 'ਤੇ, ਜਿਹੜੇ ਨੇ ਪ੍ਰੈਸ ਫਰੀਡਮ ਆ ਉਹ ਕਹਿੰਦੇ ਅਫਗਾਨਿਸਤਾਨ ਨਾਲੋਂ ਵੀ ਥੱਲੇ ਆ ਪੱਧਰ ਇੰਡੀਆ ਦਾ ਜਿਹੜਾ ਲੈਵਲ ਆ, ਬੜੀ ਹੈਰਾਨਗੀ ਦੀ ਗੱਲ ਆ ਨਾ। ਗੋਦੀ ਮੀਡੀਆ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਭਾਜੀ, ਹੈ ਨਾ। ਹੁਣ ਜਦੋਂ ਇੰਡੀਅਨ ਮੀਡੀਆ ਦੀ ਗੱਲ ਆਉਂਦੀ, ਗੋਦੀ ਮੀਡੀਆ ਕਿਹਾ ਜਾਂਦਾ ਜਿੰਨਾ ਨੈਸ਼ਨਲ ਮੀਡੀਆ, ਇੱਕਾ ਦੁੱਕਾ ਛੱਡ ਕੇ ਇੱਕ ਕਹਿੰਦੇ ਆ ਵੀ ਇੱਕ ਚੈਨਲ ਇੱਕ ਅੱਧਾ ਜਿਹੜਾ ਉਹ ਸਹੀ ਕੰਮ ਕਰਦਾ ਸੀ ਉਹ ਵੀ ਅੰਬਾਨੀਆਂ ਨੇ ਖਰੀਦ ਲਿਆ, ਹੁਣ ਆਪਣੇ ਤਰੀਕੇ ਦੇ ਨਾਲ ਉਹ ਖਬਰਾਂ ਜਿਹੜੀਆਂ ਲਾਉਂਦੇ ਆ, ਅਤੇ ਜ਼ਹਿਰ ਜਿਹੜਾ ਉਹਨਾਂ ਦੀਆਂ ਖਬਰਾਂ ਦੇ ਵਿੱਚ ਅਕਸਰ ਹੀ ਦੇਖਣ ਨੂੰ ਮਿਲਦਾ, ਹੈ ਨਾ, ਕੋਈ ਖਬਰ ਜ਼ਹਿਰ ਤੋਂ ਬਿਨਾਂ ਹੁੰਦੀ ਹੋਈ ਨਹੀਂ। ਸੋ ਹੁਣ ਮਤਲਬ ਕਿ ਲੋਕਾਂ ਦਾ ਮੈਂ ਤਾਂ ਇਹ ਵੀ ਕਹਿੰਦਾ ਹੁੰਦਾ ਵੀ ਇੱਕ ਟੈਂਪਰੇਚਰ ਸੈੱਟ ਕਰ ਦਿੱਤਾ ਹੋਇਆ ਭਈ, ਉਹ ਉਸ ਤਰ੍ਹਾਂ ਤਰੀਕੇ ਦੀਆਂ ਖਬਰਾਂ ਹੀ ਲੋਕ ਲੱਭਦੇ ਆ, ਹੈ ਨਾ, ਆਮ ਖਬਰ ਉਹਨਾਂ ਨੂੰ ਖਬਰ ਮਸਾਲੇ ਵਾਲੀ ਖਬਰ ਜਾਣੀ ਬਸ ਕੁਛ ਵੀ ਕਹੀ ਜਾਓ। ਹੁਣ ਦੇਖੋ ਇਸ ਮੁਲਕ 'ਚ ਆਪਾਂ ਕਹਿੰਦੇ ਹਾਂ, ਹੈ ਨਾ, ਇੱਥੇ ਇੱਕ ਚੈਨਲ ਸੀਗਾ ਉੱਥੇ ਕੁਛ ਗਲਤ ਕਹਿਤਾ ਸੀਗਾ, ਉਹ ਨੈਕਸਟ ਡੇ ਜਾਂ ਤਾਂ ਐਕਸ਼ਨ ਲਿਆ ਹੁੰਦਾ ਰਿਪੋਰਟਰ 'ਤੇ ਜਾਂ ਚੈਨਲ 'ਤੇ ਜਾਂ ਆਫ ਕਾਮ ਵੀ ਐਕਸ਼ਨ ਲੈ ਲੈਂਦਾ, ਹੈ ਨਾ, ਪਰ ਇੰਡੀਆ ਕੋਈ ਐਕਸ਼ਨ ਨਹੀਂ। ਅਰਨਵ ਗੋਸਵਾਮੀ ਸੀ ਇੱਕ ਇੰਡੀਅਨ ਜਰਨਲਿਸਟ ਆ, ਉਹਦਾ ਆਪਣਾ ਇੱਕ ਚੈਨਲ ਆ, ਮੈਂ ਤਾਂ ਨਾਮ ਭੁੱਲ ਗਿਆ ਕੀ ਹੈਗਾ, ਉਹ ਯੂਕੇ ਦੇ ਵਿੱਚ ਭਾਜੀ ਬੈਨ ਕਰ ਦਿੱਤਾ ਅਤੇ 30,000 ਪਾਉਂਡ ਦਾ ਜੁਰਮਾਨਾ ਹੋਇਆ ਅੱਜ ਤੋਂ ਉਹਨੂੰ 2.5 ਸਾਲ ਪਹਿਲਾਂ। ਹਾਂਜੀ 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 ਵਾਕਈ ਮੈਨੂੰ ਯਾਦ ਆ।
ਸੋ ਇਹ ਹਾਲਾਤ ਨੇ ਜੀ ਇਸ ਵੇਲੇ ਜਿਹੜੇ ਬਣੇ ਹੋਏ ਆ ਸੋ ਅਸੀਂ ਆਸ ਕਰਦੇ ਹਾਂ ਕਿ ਦੋਨੋਂ ਤਿੰਨੇ ਮੁਲਕ ਇਹਨੂੰ ਸੁਲਝਾ ਲੈਣਗੇ ਇਹ ਜ਼ਿਆਦਾ ਮਸਲੇ ਜਿਹੜੇ ਆ ਵਿਗੜਨਗੇ ਨਹੀਂ ਪਰ ਕਿਸੇ ਦੀ ਵੀ ਇਸ ਤਰੀਕੇ ਦੇ ਨਾਲ ਹੱਤਿਆ ਨਹੀਂ ਹੋਣੀ ਚਾਹੀਦੀ ਕਿਸੇ ਦਾ ਮਰਡਰ ਨਹੀਂ ਹੋਣਾ ਚਾਹੀਦਾ ਇਹ ਗੱਲ ਤਾਂ ਪੱਕੀ ਹੈ ਕਿਉਂਕਿ ਹਰ ਇੱਕ ਨੂੰ ਜ਼ਿੰਦਗੀ ਜਿਉਣ ਦਾ ਗੱਲ ਕਰਨ ਦਾ ਹੱਕ ਹੈ ਉਹ ਭਾਵੇਂ ਕੋਈ ਵੀ ਹੋਵੇ ਭਾਵੇਂ ਭਾਰਤ ਦਾ ਕੋਈ ਭਾਰਤ ਪੱਖੀ ਹੋਵੇ ਜਾਂ ਫਿਰ ਕੋਈ ਸਿੱਖ ਪੱਖੀ ਜਾਂ ਖਾਲਿਸਤਾਨ ਪੱਖੀ ਹੋਵੇ ਹਰ ਇੱਕ ਨੂੰ ਆਜ਼ਾਦੀ ਹੈ ਇਹਨਾਂ ਮੁਲਕਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਸੋ ਆਪਾਂ ਇਹਦੇ ਉੱਤੇ ਆਉਂਦੇ ਸਮੇਂ ਦੇ ਵਿੱਚ ਜਿਹੜੀ ਵੀ ਅਪਡੇਟ ਹੋਈ ਤੁਹਾਡੇ ਨਾਲ ਸਾਂਝੀ ਕਰਾਂਗੇ ਬਹੁਤ ਧੰਨਵਾਦ ਚੜ੍ਹਦੀ ਕਲਾ ਚ ਰਹੋ।